प्यारे बच्चों, अज आपां तुहाडी प्लस टू की जनरल पंजाबी की पाठ पुस्तक विच जिहड़ा कहानियां वाला भाग है उस दी अंतिम कहानी मैं तुहानू जिहड़ी है उसका आपां अध्ययन करन जा रहे हां। ते इह कहानी डॉक्टर दलीप कौर टिवाणा जी द्वारा रचित है, जिहड़े कि पंजाबी दे मन्ने परमन्ने साहित्यकार अते आलोचक हन। ते उहनां दी जिहड़ी इह कहानी है ओ सतिया सेई जिहड़ा है ओ सिरलेख हेठ दर्ज है। ते इस कहानी दा जिहड़ा आपां हुण जिहड़ा अध्ययन करांगे, मेरा जिहड़ा है आ इस कहानी दे उत्ते पहला लैक्चर है। ते इह जिहड़ा लैक्चर तुहाडा है इह अपने जिहड़ा स्कूल दे बने यूट्यूब चैनल GSS बॉयज स्कूल गुरु साहिब दे उत्ते अपलोड कीता जा रहा है, तां जो तुसी जिहड़ा है जदों वी तुहानूं कोई समां मिले वेल होवे जिथे मर्जी तुसी जिहड़ा है इस नूं अपने यूट्यूब चैनल दे उत्ते सर्च मार के ते जिहड़ा है तुसी इस दी स्टडी कर सकदे हो। ते आओ बेटा हुण आपां जिहड़ा है इस जिहड़ा है कहानी दा अध्ययन शुरू जिहड़ा है करदे हां। सब तो पहला तां मैं तुहानूं डॉक्टर दलीप कौर टिवाणा जी दे बारे जिहड़ा है कोई जानकारी देंगा। ते लेखका दे बारे जानकारी जरूरी है। डॉक्टर दलीप कौर टिवाणा जी दा जन्म 4 मई 1935 नूं काका सिंह जी दे घर ते चंद कौर जी दे कुखों होया। आप दा जन्म स्थान पटियाला है। MA PhD तक आपने जिहड़ी है सिक्ख्या पाई है। ते आप दा जिहड़ा कम है मुख जिहड़ा किता है ओह है पंजाबी यूनिवर्सिटी पटियाला विखे पंजाबी दे प्रोफेसर ते हुण जिहड़े ने रिटायरमेंट दे उपरंत जिहड़े ने लाइफ फैलो हन। आप ने जिहड़ा है आप नूं जिहड़ा है प्रसिद्ध साहित्यकार अते आलोचक दे तौर ते जाणिया जांदा है। ते आप ने जिहड़ियां रचनावां पंजाबी साहित दी झोली दे विच पाईआं ओह हन, ओह सब तों पहलां तां नावलां दी गल करांगे। अग्नि प्रीख्या, ए हमारा जीवना, वाट हमारी, तिली दा निशान, सूरज ते समुंदर, दूसरी गीता, सरकंडियां दा देश, हस्ताक्षर, पीले पत्तियां दी दास्तान आदि। अगे बेटा आपां इन्हां दे कहानी संग्रहां दी गल करांगे। प्रबल वैण, त्राटां, विरागे नैण, वैदना, तूं भरी हुंगारा, साधना, इक कुड़ी आदि कहानी संग्रह अते चोणवीआं कहानियां जिहड़ियां ने ओह किसे दी धी, पीड़ी, मल्लण, मेरियां सारियां कहानियां अते मेरी प्रतिनिधि रचना जिहड़ियां ने आ इन्हां दीआं कहानियां ने। इस तों इलावा डॉक्टर दलीप कौर टिवाणा जी ने जो पंजाबी साहित नूं दित्ता ओह कुछ स्वै जीवनियां, आलोचना दीआं पुस्तकां, बालां लई कहानियां, वार्तक आदि तों बिना होर बहुत सारा साहित रच के मां बोली पंजाबी दे जिहड़े ने ओह साहित दे खजाने भरपूर कीते हन। ते जिहड़ा है साहित रच के जिहड़ा इन्हां ने जिहड़ा है नमाणा भी खट्टिया है, जिस करके इन्हां नूं 1961-62 विच पंजाब सरकार वल्लों जिहड़ा है सालाना सन्मान, 1972 विच साहित अकादमी वल्लों इनाम, भाषा विभाग वल्लों नानक सिंह पुरस्कार, गुरमुख सिंह मुसाफिर पुरस्कार, श्रोमणी साहित्यकार सन्मान, पंजाबी अकादमी लुधियाणा वल्लों प्रमाण पत्र अपते पुरस्कार, ते धालीवाल पुरस्कार, पंजाबी अकादमी दिल्ली वल्लों सर्वोत्तम नावलकार अयापा अवार्ड, कनेडा वल्लों सरस्वती सन्मान अते भारत सरकार वल्लों पद्म श्री सन्मान दे के जिहड़ा इन्हां नूं निवाजा गया है। ते अगे बेटा आपां जिहड़ी जो जिहड़ी कहानी जिहड़ी दित्ती है इहदे विच इस दे बारे जिहड़ा थोड़ी जी चर्चा जी करांगे। हथली पाठ पुस्तक जिहड़ी तुहाडी इस दे विच सतिया सेई कहानी नूं शामिल कीता गया है। ते इस कहानी विच लेखकां ने शहीद भगत सिंह दी मंगेतर दीआं मन दीआं भावनावां नूं बड़े भावपूरत अते संवेदनशील ढंग दे नाल जिहड़ा है ओह व्यक्त कीता है। ते जिहड़ा आपां देखदे आं वी इक वार लेखकां जदों किसे मतलब जिहड़ा गड्डी दे विच सफर कर रही सी उस दौरान इक मंगते दे मूहों भगत सिंह दी मंगेतर बारे गीत सुन के लेखका अपनी कल्पना दे वहन दे विच वह तुरदी है। ते भी उसने जिहड़ा है भगत सिंह दी मंगेतर दा जिहड़ा पत्र है ओह सिरजिया हैगा अपने बहुत अपनी तीबर कल्पनामई ढंग दे नाल कल्पना दे विच जिहड़ा सिरजिया है।
हां बेटा अगे ओ कल्पना करती है कि भगत सिंह की शहीदी उपरंत उसकी मंगेतर ने भगत सिंह की याद विच अपना पूरा जीवन लंघा दिता होना। ते लेखका मन ही मन दे विच भगत सिंह की मंगेतर प्रति नतमस्तक जड़ा हुंदी है, नतमस्तक हुंदी है भाव कि उसनू नमस्कार करती है ते अपना जड़ा अपने आप दा जड़ा है मत्था निवाउंदी है ते सोचती है कि असल विच ओ औरत सही अर्थां दे विच जिउंदे जी सती होगी। हां बेटा अगे आपां जड़ा अध्ययन शुरू करदे आं तुहाडी इस कहानी दा सतिया सही दा। जदों वीर भगत सिंह दत्त नूं दित्ता फांसी दा हुक्म सुना ओदी होवण वाली नार नूं किसे पिंड विच दस्या जा। गड्डी विच अन्ना मंगता गा रहा सी ते फिर मैं मंगते दे मूंह वल तक्या पर स्टेशन आ जान करके ओ उस डब्बे विचो उतर के दूजे डब्बे विच जा चढ़िया। पर मैनू मुड़ मुड़ ख्याल आन लगा कि जदों किसे ने पिंड विच जा के दस्या होना है कि गुजरी होऊ भगत सिंह दी मंगेतर दे दिल ते। मैं डब्बे दी बारी विचो बाहर तकन लगी ਇਉਂ ਲੱਗਦਾ ਸੀ ਜਿਵੇਂ ਸਾਹਮਣੇ ਖੇਤ ਖੇਤਾਂ ਵਿੱਚ ਉੱਗੀਆਂ ਫਸਲਾਂ ਤੇ ਦਰਖਤਾਂ ਦੀਆਂ ਕਤਾਰਾਂ ਨੱਠੀਆਂ ਜਾ ਰਹੀਆਂ ਹੋਣ। ਉਨੀ ਹੀ ਤੇਜ਼ੀ ਦੇ ਨਾਲ ਖਿਆਲ ਮੇਰੇ ਦਿਮਾਗ ਦੇ ਵਿੱਚ ਨੱਠਣ ਲੱਗੇ। ਮੇਰੀ ਕਲਪਨਾ ਦੂਰ ਦਿਸ ਹੱਦੇ ਤੋਂ ਵੀ ਦੂਰ ਪਿੰਡ ਦੇ ਇੱਕ ਕੱਚੇ ਕੋਠੇ ਵਿੱਚ ਬੈਠੀ ਚਰਖਾ ਕੱਤਦੀ ਇੱਕ ਮਨੁੱਖੀ ਇਸਤਰੀ ਨੂੰ ਲੱਭਣ ਲੱਗੀ। ਹਾਂ ਬੇਟਾ ਦਿਸ ਹੱਦਾ ਉਹ ਹੁੰਦਾ ਹੈ ਵੀ ਸਾਡੀ ਜਿਹੜਾ ਹੈ ਉਹ ਅਸੀਂ ਦੇਖਦੇ ਹਾਂ ਤੇ ਜਿੱਥੇ ਮਤਲਬ ਜਿਹੜਾ ਹੈ ਸਾਡੀ ਨਜ਼ਰ ਜਿਹੜੀ ਹੈ ਉਹ ਮਤਲਬ ਦੇਖਣ ਦੀ ਸ਼ਕਤੀ ਖੋ ਲੈਂਦੀ ਹੈ, ਖਤਮ ਹੋ ਜਾਂਦੀ ਹੈ। ਭਾਵ ਜਿੱਥੇ ਮਤਲਬ ਜਿਹੜਾ ਇਹ ਮੰਨਿਆ ਜਾਂਦਾ ਹੈ ਵੀ ਅਸਮਾਨ ਤੇ ਧਰਤੀ ਜਿਹੜੇ ਨੇ ਸਮਾਨ ਅੰਤਰ ਹਨ, ਪਰੰਤੂ ਜਦੋਂ ਅਸੀਂ ਲੰਬੀ ਦੂਰੀ ਤੇ ਦੇਖਦੇ ਹਾਂ ਤੇ ਇੱਕ ਥਾਂ ਅਜਿਹੀ ਆਉਂਦੀ ਹੈ ਜਿੱਥੇ ਅਸਮਾਨ ਤੇ ਜਿਹੜਾ ਹੈ ਧਰਤੀ ਆਪਸ ਵਿੱਚ ਮਿਲੇ ਪ੍ਰਤੀਤ ਹੁੰਦੇ ਹਨ, ਇੱਕਮਿਕ ਹੋਏ ਪ੍ਰਤੀਤ ਹੁੰਦੇ ਹਨ, ਉਸ ਨੂੰ ਦਿਸਹੱਦਾ ਕਿਹਾ ਜਾਂਦਾ ਹੈ। ਮਤਲਬ ਉਸ ਤੋਂ ਅੱਗੇ ਸਾਡੀ ਦੇਖਣ ਦੀ ਹੱਦ ਨਹੀਂ ਰਹਿੰਦੀ। ਇੱਕ ਮਨੁੱਖੀ ਇਸਤਰੀ ਨੂੰ ਲੱਭਣ ਲੱਗੀ ਤੇ ਚੁੱਪ ਚਾਪ ਮੈਂ ਉਹਦੇ ਮੂੰਹ ਵੱਲ ਤੱਕਣ ਲੱਗੀ। ਕੀ ਆਨੀ ਹੈ ਉਹ ਬੋਲੀ, ਤੂੰ ਕਿਵੇਂ ਉਮਰ ਗੁਜ਼ਾਰੀ ਮੈਂ ਪੁੱਛਿਆ। ਹਾਂ ਵੀ ਇਹਦੇ ਵਿੱਚ ਜਿਹੜਾ ਨਾ ਜਿਹੜਾ ਸੈਕਿੰਡ ਪਰਸਨ ਜਿਹੜਾ ਹੈ ਉਹ ਜਿਹੜਾ ਪਾਤਰ ਸਿਰਜਿਆ ਹੈਗਾ ਉਹ ਭਗਤ ਸਿੰਘ ਦੀ ਮੰਗੇਤਰ ਹੈ ਤੇ ਇਹ ਜਿਹੜੀ ਹੈ ਉਹ ਤੀਬਰ ਕਲਪਨਾ ਹੈ ਆਪਣੇ ਜਿਹੜਾ ਕਹਾਣੀਕਾਰਾਂ ਦੀ। ਮੈਨੂੰ ਉਹਦੀ ਇੱਜ਼ਤ ਦਾ ਪਾਸ ਸੀ, ਲੋਕਾਂ ਕਹਿਣਾ ਸੀ ਇਹ ਭਗਤ ਸਿੰਘ ਦੀ ਮੰਗੇਤਰ ਹੈ, ਮੈਂ ਕਿਵੇਂ ਸਾਹਸ ਛੱਡਦੀ। ਮਿਹਨਤ ਮਜ਼ਦੂਰੀ ਕਰਕੇ ਲੋਕਾਂ ਦੀਆਂ ਕਪਾਹਾਂ ਚੁਗੀਆਂ, ਕੱਤਣਾ ਕੱਤਿਆ, ਪੀਣ ਪਿੱਠੇ, ਕੋਠੇ ਲਿੰਬੇ, ਘਾਹ ਖੋਤੇ ਤੇ ਡੰਗ ਟਪਾਇਆ। ਹਾਂ ਬੇਟਾ ਇਹ ਜਿਹੜਾ ਹੈ ਮਾਨਸਿਕ ਜਿਹੜੀ ਮਨੋਦਸ਼ਾ ਹੈਗੀ ਜਿਹੜੀ ਕਹਾਣੀਕਾਰਾਂ ਦੀ, ਕਿਉਂਕਿ ਕਹਾਣੀਕਾਰ ਇੱਕ ਇਸਤਰੀ ਹੈ ਤੇ ਉਹ ਇਸਤਰੀ ਸੰਵੇਦਨਾ ਨੂੰ ਬੜੇ ਭਲੀ ਭਾਂਤ ਜਾਣਦੀ ਹੈ ਤੇ ਉਸਦੇ ਜਿਹੜਾ ਹੈ ਮਨੋਦਸ਼ਾ ਦਾ ਜਿਹੜਾ ਵਰਣਨ ਕਰ ਰਹੀ ਹੈ। ਕਿਉਂ ਤੇਰੇ ਮਾਪਿਆਂ ਨੂੰ ਤੇਰਾ ਖਿਆਲ ਨਹੀਂ ਆਇਆ ਮੈਂ ਪੁੱਛਿਆ। ਕਿਹੜਾ ਸਾਲ 6 ਮਹੀਨੇ ਦੀ ਗੱਲ ਸੀ ਕਿ ਮੈਂ ਉਹਨਾਂ ਤੇ ਬੋਝ ਬਣੀ ਰਹਿੰਦੀ, ਇਹ ਤਾਂ ਉਮਰਾਂ ਦੇ ਮਾਮਲੇ ਸਨ, ਨਾਲੇ ਉਹਨਾਂ ਉਹਨੂੰ ਹੀ ਕੋਸਣਾ ਸੀ ਜਿਹੜਾ ਆਪਣੇ ਫਰਜ਼ਾਂ ਨੂੰ ਵਿੱਚੇ ਹੀ ਛੱਡ ਗਿਆ ਸੀ। ਹਾਂ ਬੇਟਾ ਅੱਗੇ ਕਹਾਣੀ ਨੂੰ ਤੋਰਦੇ ਹਾਂ। ਤੂੰ ਸਰਕਾਰ ਕੋਲੋਂ ਮਦਦ ਮੰਗ ਲੈਣੀ ਸੀ ਮੈਂ ਉਦਾਸ ਹੋ ਕੇ ਆਖਿਆ। ਮੈਂ ਉਹਦੀ ਮੰਗੇਤਰ ਹੋ ਕੇ ਕਿਸੇ ਅੱਗੇ ਹੱਥ ਅੱਡਦੀ ਇਹ ਮੈਥੋਂ ਹੋ ਨਹੀਂ ਸਕਿਆ। ਭਾਵ ਕਿ ਇਹ ਉਸਦੀ ਮੰਗੇਤਰ ਜਿਹੜੀ ਆਪਣੇ ਆਪ ਨੂੰ ਜਿਹੜਾ ਭਗਤ ਸਿੰਘ ਦੀ ਮੰਗੇਤਰ ਹੋਣ ਦੇ ਵਿੱਚ ਜਿਹੜਾ ਹੈ ਮਾਣ ਮਹਿਸੂਸ ਕਰਦੀ ਹੈ ਤੇ ਉਸਦੇ ਵਿੱਚ ਸਵੈ ਮਾਣ ਵੀ ਹੈ ਤੇ ਉਹ ਜਿਹੜਾ ਹੈ ਕੋਈ ਮਦਦ ਨਹੀਂ ਚਾਹੁੰਦੀ ਹੈਗੀ ਹੈ। ਉਹਨਾਂ ਸਦਕਾ ਉਹਦਾ ਸਾਹਸ ਉਹਦਾ ਸਿਰੜ ਦੇਖ ਕੇ ਮੇਰਾ ਦਿਲ ਕਰੇ ਇਸ ਮਹਾਨ ਔਰਤ ਦੇ ਪੈਰ ਛੂਹ ਲਵਾਂ, ਉਮਰਾਂ ਦੇ ਛਿੱਲੜ ਲਾਹ, ਉਹ ਉਮਰ ਉਹ ਭਰ ਜਵਾਨ ਕੁੜੀ ਬਣ ਮੇਰੀ ਯਾਦ ਦੇ ਵਿੱਚ ਉੱਗੜ ਖੜੋਤੀ। ਹਾਂ ਬੇਟਾ ਅੱਗੇ ਆਪਾਂ ਜਿਹੜਾ ਕਹਾਣੀ ਨੂੰ ਤੋੜਦੇ ਹਾਂ। ਸੁਣਿਆ ਏ ਉਹਦੇ ਪਿੰਡ ਉਹਦੀ ਯਾਦ ਮਨਾ ਰਹੇ ਨੇ, ਤੂੰ ਜਾਏਂਗੀ ਮੈਂ ਪੁੱਛਿਆ। ਮੈਂ ਉਹਦੇ ਪਿੰਡ ਭਲਾ ਕਿਵੇਂ ਜਾ ਸਕਦੀ ਹਾਂ, ਉਹਨੇ ਵੱਜਦੇ ਵਾਜਿਆਂ ਨਾਲ ਸਿਹਰੇ ਬੰਨ ਕੇ ਤਾਂ ਮੈਨੂੰ ਲੈਣ ਆਉਣਾ ਸੀ, ਉਹ ਆਇਆ ਨਹੀਂ, ਫਿਰ ਮੈਂ ਕਿਵੇਂ ਜਾ ਸਕਦੀ ਹਾਂ। ਇਹ ਤੇ ਬੜੀ ਪੁਰਾਣੀ ਗੱਲ ਹੋ ਗਈ ਹੈ ਮੈਂ ਆਖਿਆ। ਤੈਨੂੰ ਪੁਰਾਣੀ ਲੱਗਦੀ ਹੋਊ, ਮੈਨੂੰ ਤਾਂ ਇਹ ਲੱਗਦੀ ਹੈ ਜਿਵੇਂ ਹਾਲੇ ਕੱਲ ਦੀ ਗੱਲ ਹੋਵੇ, ਜਦੋਂ ਇੱਕ ਦਿਨ ਦੀਵੇ ਮਿਲਦਿਆਂ ਨਾਲ ਉਹ ਸਾਡੇ ਪਿੰਡ ਆਇਆ ਸੀ
ਬਾਹਰ ਖੂਹ ਤੇ ਖਲੋ, ਇੱਕ ਨਿਆਣੇ ਹੱਥ ਮੈਨੂੰ ਸੁਨੇਹਾ ਭੇਜ ਦਿੱਤਾ, ਮੈਂ ਝਿਜਕਦੀ ਝਿਜਕਦੀ ਸਭ ਤੋਂ ਚੋਰੀ ਉੱਥੇ ਜਿਹੜਾ ਆ ਗਈ, ਬੋਲਿਆ ਤੂੰ ਫਿਕਰ ਨਾ ਕਰੀ, ਅਜੇ ਜਿਹੜਾ ਮੈਨੂੰ ਜ਼ਰੂਰੀ ਕੰਮ ਹੈ, ਜਦੋਂ ਵਿਆਹ ਕੀਤਾ ਮੈਂ ਤੇਰੇ ਨਾਲ ਹੀ ਕਰਾਂਗਾ, ਮੈਂ ਛੇਤੀ ਹੀ ਆਵਾਂਗਾ। ਉਹ ਚਲਿਆ ਗਿਆ ਅਤੇ ਮੁੜ ਅਜੇ ਤੱਕ ਨਹੀਂ ਆਇਆ। ਹਾਂ ਬੇ ਤਾਂ ਜਿਹੜੀ ਵੇਦਨਾ ਪ੍ਰਗਟ ਕੀਤੀ ਜਾ ਰਹੀ ਹੈ ਇਸ ਦੇ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਤੋਂ, ਪਰ ਉਹ ਸਵੈਮਾਣ ਵਾਲੀ ਔਰਤ ਹੈ। ਉਸ ਵੇਲੇ ਮੈਨੂੰ ਇੱਕ ਰਸੀਲਾ ਗੀਤ ਯਾਦ ਆਇਆ ਕਿ ਸਾਡਾ ਘਰ ਸਜਣੀਏ ਏਡੀ ਦੂਰ ਤਾਂ ਨਹੀਂ ਸੀ ਕਿ ਉਮਰ ਭਰ ਫੇਰਾ ਨਾ ਪਾਇਆ। ਇਹਨਾਂ ਲਫ਼ਜ਼ਾਂ ਦੀ ਤੜਪ ਉਹਦੇ ਮੂੰਹ ਤੋਂ ਲੱਭਦੀ ਸੀ ਜਿਹੜੀ ਜ਼ਿੰਦਗੀ ਭਰ ਉਹਨੂੰ ਉਡੀਕਦੀ ਰਹੀ, ਜਿਸਨੇ ਮੁੜ ਕਦੇ ਫੇਰਾ ਨਾ ਪਾਇਆ। ਤੂੰ ਇਹਨਾਂ ਪੀੜਾਂ ਦੀ ਸਾਰ ਕੀ ਜਾਣੇ, ਉਹ ਅੱਖਾਂ ਭਰ ਕੇ ਬੋਲੀ, ਦੋ ਹੰਝੂ ਵਹਿ ਤੁਰੇ, ਮੈਨੂੰ ਲੱਗਿਆ ਜਿਵੇਂ ਉਹ ਕਹਿ ਰਹੀ ਹੋਵੇ, ਇਹ ਕਹੀ ਵੇ ਧਰਤ ਕੰਡਿਆਲੀ, ਇਹ ਕਹੇ ਵੇ ਜੀਵਨ ਤੇ ਬਰੇਤੇ, ਮੇਰੇ ਸਾਹ ਸੁੱਕਦੇ ਜਾ ਰਹੇ ਨੇ। ਲੰਬੀ ਸੋਰੀ ਰੱਬ ਤੈਨੂੰ ਲੰਬੀ ਉਮਰ ਬਖਸ਼ੇ, ਉਹਦੇ ਕੁਮਲਾਏ ਮੂੰਹ ਵੱਲ ਤੱਕ ਕੇ ਮੈਂ ਆਖਿਆ, ਉਹ ਇਉਂ ਤ੍ਰਿਭਕੀ ਜਿਵੇਂ ਮੈਂ ਉਹਦੇ ਚਪੇੜ ਕੱਢ ਕੇ ਮਾਰੀ ਹੋਵੇ। ਫਿਰ ਕਰੂਣਾ ਭਰੀ ਆਵਾਜ਼ ਵਿੱਚ ਕਹਿਣ ਲੱਗੀ, ਮੇਰੀ ਇਹ ਹਮਦਰਦ ਨੇ ਲੰਬੀ ਉਮਰ ਲਈ ਮੇਰੇ ਚਾਹ ਜਿਹੜਾ ਹੈ ਮੇਰੀ ਚਾਹ ਨਹੀਂ, ਉਮਰ ਦੇ ਤਾਂ ਇਹ ਦਿਨ ਵੀ ਨਹੀਂ ਮੁੱਕਦੇ ਪਏ। ਭਾਵ ਕਿ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਹੈ ਉਹ ਉਸਦੇ ਜਿਹੜਾ ਦਿਨ ਜਿਹੜੇ ਨਿੰਨੀ ਟੱਪਰੇ, ਉਹਦੀ ਉਦਾਸੀ ਮੇਰੇ ਕੋਲੋਂ ਜਿਹੜਾ ਦੇਖੀ ਨਾ ਗਈ। ਗੱਲ ਬਦਲਣ ਲਈ ਮੈਂ ਆਖਿਆ, ਤੂੰ ਮੇਰੇ ਨਾਲ ਸ਼ਹਿਰ ਚੱਲ, ਮੇਰੀ ਭੈਣ ਦਾ ਵਿਆਹ ਏ, ਦੋ ਚਾਰ ਦਿਨ ਸੋਹਣੇ ਲੰਘ ਜਾਣਗੇ। ਨਹੀਂ ਮੈਂ ਉਮਰ ਮੈਂ ਵਿਆਹ ਨਹੀਂ ਜਾ ਸਕਦੀ, ਉਹ ਬੋਲੀ। ਕਿਉਂ ਮੈਂ ਪੁੱਛਿਆ, ਖੁਸ਼ੀਆਂ ਦੇ ਮੌਕੇ ਮੇਰੇ ਜਿਹੜਾ ਕੋਲੋਂ ਚੱਲੇ ਨਹੀਂ ਜਾਂਦੇ, ਅਜਿਹਿਆਂ ਮੌਕਿਆਂ 'ਤੇ ਮੈਂ ਬੜੀ ਜਿਹੜੀ ਇਹ ਥੱਕ ਜਾਂਦੀ ਹਾਂ, ਮੇਰੇ ਕੋਲੋਂ ਆਪਣੇ ਗਮ ਹੁਣ ਘੜੀ ਪਲ ਲਈ ਵੀ ਦੂਰ ਨਹੀਂ ਕੀਤੇ ਜਾਂਦੇ, ਮੈਨੂੰ ਇਹਨਾਂ ਦੇ ਨਾਲ ਰਹਿਣ ਦੀ ਆਦਤ ਪੈ ਗਈ ਹੈ। ਅਤੇ ਇੱਕ ਗੱਲ ਦੱਸੇਂਗੀ, ਉਹਨੇ ਆਸ ਨਾਲ ਮੇਰੇ ਵੱਲ ਤੱਕਿਆ। ਬੇਟਾ ਆਪਾਂ ਕਹਾਣੀ ਦਾ ਜਿਹੜਾ ਸੈਕਿੰਡ ਪਾਰਟ ਹੈਗਾ ਉਹ ਕੱਲ੍ਹ ਕੰਟੀਨਿਊ ਕਰਾਂਗੇ, ਅਤੇ ਇਸ ਦੇ ਵਿੱਚ ਅਸੀਂ ਕਹਾਣੀ ਦੇ ਵਿੱਚ ਦੇਖਦੇ ਹਾਂ ਵੀ ਸ਼ਹੀਦ ਭਗਤ ਸਿੰਘ ਜਿਹੜਾ ਕਿ ਕਹਾਣੀਕਾਰਾਂ ਦਾ ਜਿਹੜਾ ਹੈ ਉਹ ਕਾਲਪਨਿਕ ਜਿਹੜਾ ਹੈ ਪਾਤਰ ਚਿਤਰਿਆ ਗਿਆ, ਪਰੰਤੂ ਲੱਗਦਾ ਹੂ ਬਹੂ ਜਿਹੜਾ ਸਾਡੇ ਜੀਵਨ ਵਿੱਚੋਂ ਹੈ, ਅਤੇ ਸਾਨੂੰ ਜਿਹੜਾ ਹੈ ਉਹ ਬਿਲਕੁਲ ਜਿਹੜੇ ਸ਼ਹੀਦ ਭਗਤ ਸਿੰਘ ਦੀ ਜਿਹੜੀ ਹੈ ਮੰਗੇਤਰ ਜਿਹੜੀ ਹੈ ਉਸਦੇ ਜਿਹੜੇ ਨੇ ਮਨੋਭਾਵ ਜਿਹੜੇ ਨੇ ਸਾਡੇ ਸਾਹਮਣੇ ਲੇਖਕਾਂ ਨੇ ਸਫਲਤਾਪੂਰਵਕ ਜਿਹੜੀ ਵਿਅਕਤ ਕਰ ਰਹੀ ਹੈ। ਥੈਂਕ ਯੂ ਵੈਰੀ ਮੱਚ।